ਯਾਰ ਪਤਾ ਕੀ ਚੱਕਰ ਆ, ਬੱਤਰਾ ਸਾਹਿਬ ਨੇ ਆਇਆ ਨਾ, ਫਿਰ ਉਹਨਾਂ ਨੇ ਆ ਕੇ ਆਪਣੇ ਸਵਾਲ ਪਾਣੇ ਸ਼ੁਰੂ ਕਰ ਦੇਣੇ, ਸ਼ਾਮ ਪੈ ਗਈ, ਚਲੀਏ ਆਪਾਂ। ਉਹ ਇਹ ਤੋਂ ਪਹਿਲਾਂ ਨਿਕਲੋ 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 ਭਰਾ। ਹਾਂਜੀ ਹਾਂਜੀ, ਲੈ ਆਈ ਗਏ, ਕੀ ਹਾਲ ਚਾਲ ਹੈ? ਦੇਖੋ ਜੀ, ਸ਼ੈਤਾਨ ਦਾ ਨਾਂ ਲਿਆ, ਸ਼ੈਤਾਨ ਹਾਜ਼ਰ ਹੋ ਗਿਆ। ਲਓ ਜੀ, ਉਹੀ ਗੱਲ ਹੋਈ ਜਿਨ ਕੋ ਯਾਦ ਕੀਆ ਉਨੀ ਕੀ ਆਈ ਹੈ। ਚੱਲੇ ਸੀ ਨਾ ਡਰ ਕੇ, ਮੇਰੇ ਸਵਾਲਾਂ ਤੋਂ ਤੁਸੀਂ ਡਰ ਜਾਂਦੇ ਹੋ। ਭਰਾ ਆਪਣਾ ਸਵਾਲ ਪੁੱਛ, ਠੰਡ ਬੜੀ ਹੈਗੀ, ਆਪਾਂ ਜਾਣਾ। ਸਵਾਲ ਹੈਗਾ ਜੀ, ਉਹ ਕਿਹੜੀ ਚੀਜ਼ ਹੈ ਜਿਹੜੀ ਬ੍ਰੇਕਫਾਸਟ ਤੇ ਲੰਚ ਦੇ ਟਾਈਮ ਤੇ ਨਹੀਂ ਖਾਧੀ ਜਾ ਸਕਦੀ? ਲੱਸੀ। ਲੱਸੀ ਪੀਣ ਵਾਲੀ ਚੀਜ਼ ਭਰਾਵਾ? ਨਹੀਂ, ਮੈਂ ਕਿਹਾ ਮੈਨੂੰ ਪਤਾ ਨਹੀਂ, ਲੱਸੀ ਹੋ ਗਈ ਮੇਰੀ। ਓਹੋ, ਮੱਕੀ ਦੀ ਰੋਟੀ? ਮੱਕੀ ਰੋਟੀ, ਮੱਕੀ ਰੋਟੀ ਜਦੋਂ ਮਰਜ਼ੀ ਖਾ ਲਓ ਸਾਗ ਦੇ ਨਾਲ। ਫਿਰ ਚਿਕਨ? ਚਿਕਨ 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 ਤਾਂ ਖਾਈ ਤਾਂ ਰਾਤੀ ਯਾਰ, ਮੈਂ ਤੁਹਾਨੂੰ ਦੱਸਦਾ, ਤੂੰ ਦੱਸ ਦੇ ਯਾਰ। ਤੁਸੀਂ ਦੱਸ। ਸਿੰਪਲ ਜੀ ਗੱਲ, ਬ੍ਰੇਕਫਾਸਟ ਤੇ ਲੰਚ ਦੇ ਟਾਈਮ ਤੇ ਡਿਨਰ ਨਹੀਂ ਖਾਧਾ ਜਾ ਸਕਦਾ। ਕਿਉਂ ਨਹੀਂ ਖਾਧਾ ਜਾ ਸਕਦਾ? ਉਹ ਬਜਾਤ ਕਿੰਨੀ ਮਾੜੀ ਪਾਈ ਯਾਰ, ਕਿਉਂ ਕਿਉਂ ਨਹੀਂ ਖਾਧਾ ਜਾ ਸਕਦਾ? ਡਿਨਰ ਬ੍ਰੇਕਫਾਸਟ ਤੇ ਲੰਚ ਦੇ ਟਾਈਮ ਖਾਧਾ ਜਾ ਸਕਦਾ। ਉਹ ਕਿੱਦਾਂ? ਰਾਤ ਦਾ ਬੱਚਿਆ ਡਿਨਰ ਸਵੇਰੇ ਬ੍ਰੇਕਫਾਸਟ ਕਰ ਲਓ।